ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਜਿਵੇਂ ਰਾਜੇ, ਤੁਹਾਨੂੰ ਪਤਾ ਕਿ ਆਪਣੀਆਂ ਕਲਾਸਾਂ ਚੱਲ ਰਹੀਆਂ ਹੈਗੀਆਂ। ਇਸ ਤੋਂ ਪਹਿਲਾਂ ਆਪਣੀਆਂ 8 ਕਲਾਸਾਂ ਅਪਡੇਟ ਹੋ ਚੁੱਕੀਆਂ ਹੈਗੀਆਂ, ਜਿਹਦੇ ਵਿੱਚ ਸੋਹਣੇ ਆਪਾਂ ਪੀ ਵਾਈ ਕਿਊ ਕਰ ਰਹੇ ਹਾਂ। ਠੀਕ ਹੈ ਜੀ, ਪੀ ਵਾਈ ਕਿਊ ਕਰ ਰਹੇ ਹਾਂ ਆਪਾਂ ਉਹਦੇ ਵਿੱਚ। ਅਤੇ ਬਾਕੀ ਰਾਜੇ, ਜਿਹੜੇ ਪੀ ਵਾਈ ਕਿਊ ਤੁਹਾਨੂੰ ਮੈਂ ਕਰਵਾ ਰਿਹਾ ਗਾ, ਇਹ ਤੁਹਾਨੂੰ ਪੇਪਰ ਦੇ ਵਿੱਚ ਬਹੁਤ ਹੀ ਜ਼ਿਆਦਾ ਮਾਤਰਾ ਦੇ ਵਿੱਚ ਮਿਲਣਗੇ। ਜਿਹੜੇ ਬੱਚੇ ਨੇ ਗਰੁੱਪ ਡੀ ਦਾ ਪੇਪਰ ਲੈਣਾ ਰਾਜੇ, ਉਹਨਾਂ ਦੇ ਵਿੱਚ ਮੈਂ ਤੁਹਾਨੂੰ ਕਹਿਣ ਦੀ ਵਾਰੀ ਵਾਰੀ ਉਹੀ ਗੱਲ ਕਹਿ ਰਿਹਾ ਕਿ ਜਿਹੜੇ ਤੁਸੀਂ ਸਟੈਟਿਕ ਜੀ ਕੇ ਉਹਦੇ ਵਿੱਚ ਜ਼ਿਆਦਾ ਆਊਗੀ, ਹੈ ਨਾ। ਜੇ ਤੁਹਾਨੂੰ ਜੇ ਮੰਨ ਲਓ 30 ਨੰਬਰ ਦੀ ਵੀ ਜੀ ਕੇ ਪਾਉਂਦੇ ਆ, 30 ਨੰਬਰ ਜੀ ਕੇ ਦੇ ਵਿੱਚੋਂ ਘੱਟੋ ਘੱਟ ਤੁਹਾਨੂੰ 12 ਤੋਂ 15 ਨੰਬਰ ਤੁਹਾਨੂੰ ਸਟੈਟਿਕ ਜੀ ਕੇ ਪੈਣੀ ਹੈ। ਠੀਕ ਹੈ ਜੀ, 12 ਤੋਂ 15 ਨੰਬਰ ਦੀ ਸਟੈਟਿਕ ਜੀ ਕੇ ਪੈਣੀ ਹੈ, ਜਿਹੜੀ ਆਪਾਂ ਹਰ ਹਾਲਤ ਦੇ ਵਿੱਚ ਕਵਰ ਕਰਨੀ ਹੀ ਕਰਨੀ ਹੈ। ਠੀਕ ਹੈ, ਅਤੇ ਉਹ ਤੁਹਾਨੂੰ ਹੁਣ ਬਹੁਤ ਬੱਚੇ ਜੋਗ੍ਰਾਫੀ ਵਾਲੀ ਭੱਜਣਗੇ, ਬਹੁਤ ਬੱਚੇ ਅਲੱਗ ਅਲੱਗ ਚੀਜ਼ਾਂ ਵੱਲ ਭੱਜਣਗੇ, ਪਰ ਜਿਹੜੇ ਇਹ ਐਮ ਸੀ ਕਿਊ ਹੈ, ਇਹ 'ਚ ਤੁਹਾਡੀਆਂ ਸਾਰੀਆਂ ਚੀਜ਼ਾਂ ਹੀ ਕਵਰ ਹੋ ਜਾਣਗੀਆਂ, ਕਿਉਂਕਿ ਮੈਨੂੰ ਸਾਰਾ ਪਤਾ ਰਹਿ ਜਾਂਦੇ ਪੇਪਰ ਕਿੱਥੋਂ ਚੱਕ ਕੇ ਪਾਉਣਾ ਹੁੰਦਾ ਗਾ, ਤਾਂ ਕਰਕੇ ਪ੍ਰੈਸ਼ਨ ਉਹਨਾਂ ਦੇ ਵਿੱਚੋਂ ਹੀ ਕੱਢੇ ਹੋਏ ਆ। ਜੇ ਤੁਸੀਂ ਇਹ ਕਲਾਸਾਂ ਲਗਾ ਲੈਂਦੇ ਹੋ ਰਾਜੇ, ਹਜੇ ਤੁਹਾਡੇ ਪੇਪਰ ਤੱਕ ਇਹ ਕਲਾਸਾਂ ਰੈਗੂਲਰ ਚੱਲਣਗੀਆਂ। ਠੀਕ ਹੈ, ਕਿਉਂਕਿ ਇਹਦੇ 'ਚ ਘੱਟੋ ਘੱਟ ਤੁਹਾਨੂੰ 2500 ਐਮ ਸੀ ਕਿਊ ਕਰਵਾਉਣਾ। ਮੈਂ 2500 ਐਮ ਸੀ ਕਿਊ 2500 ਦਾ ਐਮ ਸੀ ਕਿਊ ਕਰਵਾਉਣਾ, ਜਿਹੜਾ ਤੁਹਾਨੂੰ ਮੈਂ ਲਾਈਨ ਵਾਰ ਕਰਵਾਉਣਾ ਜਿਵੇਂ ਪਹਿਲਾਂ ਹੋ ਗਿਆ। ਜਿਹੜੇ ਇਹਦੇ ਨਾਲ ਐਕਸਟਰਾ ਪ੍ਰੈਸ਼ਨ ਮਿਲਣਗੇ, ਜੇ ਆਪਾਂ 3 ਕਰਕੇ 7500 ਦੇ ਲਗਭਗ ਪ੍ਰੈਸ਼ਨ ਹੋ ਗਿਆ, ਤਾਂ ਤੁਸੀਂ ਪੇਪਰ ਦੇਣ ਵਾਸਤੇ ਤੁਹਾਡੇ ਵਾਸਤੇ ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ ਫਿਰ। ਠੀਕ ਹੈ, ਜੇਕਰ ਤੁਸੀਂ ਇਹ ਕਲਾਸ ਡੇਲੀ ਲਗਾ ਲੈਂਦੇ ਹੋ, ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਹੋ ਜਾਊਗਾ। ਫ੍ਰੀ ਦੀ ਕਲਾਸ ਹੈ, ਜਿੰਨਾ ਫਾਇਦਾ ਲੈ ਸਕਦੇ ਹੋ ਲੈ ਲਿਆ ਕਰੋ। ਠੀਕ ਹੈ ਜੀ, ਉਸ ਤੋਂ ਪਹਿਲਾਂ ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਜੇ ਕੋਈ ਕੈਂਡੀਡੇਟ ਦਾ ਜੀ ਫੁੱਲ ਬੈਚ ਲੈਣਾ ਚਾਹੁੰਦਾ, ਪੰਜਾਬ ਪੁਲਿਸ ਦਾ ਗਰੁੱਪ ਡੀ ਦਾ, ਠੀਕ ਹੈ ਜੀ, 300 ਪੰਜਾਬ ਹਰਿਆਣਾ ਹਾਈ ਕੋਰਟ ਪਟਵਾਰੀ, ਇਹ ਸਾਰੇ ਬੈਚ ਰਾਜੇ ਤੁਹਾਨੂੰ ਆਪਣੀ ਐਪ ਤੋਂ ਮਿਲ ਜਾਣਗੇ, ਦੀਪੁਲਰ ਐਜੂਕੇਸ਼ਨ ਐਪ ਤੋਂ। ਗਰੁੱਪ ਡੀ ਵਾਲੇ ਬੱਚਿਆਂ ਨੇ ਜਾਂ ਕਿਸੇ ਵੀ ਬੱਚੇ ਨੇ ਤਿਆਰੀ ਕਰਨਾ, ਤੁਸੀਂ ਆਪਣਾ ਆਲ ਪੰਜਾਬ ਐਗਜ਼ਾਮ ਲੈ ਸਕਦੇ ਹੋ ਬੈਚ ਰਾਜੇ ਜੀ, ਤੁਹਾਡੇ ਸਾਰੇ ਪੇਪਰਾਂ ਦੀ ਤਿਆਰੀ ਹੋ ਜੂ, ਪੰਜਾਬ ਪੁਲਿਸ ਵਾਲੇ ਪੰਜਾਬ ਪੁਲਿਸ ਵਾਲੇ ਪਟਵਾਰੀ ਵਾਲੇ ਪਟਵਾਰੀ ਵਾਲੇ, ਬਾਕੀ ਜੇਕਰ ਤੁਸੀਂ ਆਪਣਾ ਕੋਈ ਵੀ ਇੱਕ ਬੈਚ ਲਿਆ ਤਾਂ ਸਾਰੇ 'ਚੋਂ ਪੇਪਰ ਦੀ ਤਿਆਰੀ ਹੋ ਜੂਗੀ। ਆਹ ਰਾਜੇ ਐਪ ਐਂਡਰੋਇਡ ਵਾਲੇ ਬੱਚਿਆਂ ਨੇ ਡਾਊਨਲੋਡ ਕਰ ਲਿਆ, ਜਿੰਨਾ ਬੱਚਿਆਂ ਕੋਲ ਆਈਫੋਨ ਹੈ ਰਾਜੇ, ਉਹਨਾਂ ਨੇ ਐਪ ਡਾਊਨਲੋਡ ਕਰਨੀ ਹੈ, ਕਲਾਸ ਪਲੱਸ ਅਤੇ ORG ਕੋਡ ਫਿਲ ਕਰਨਾ, ਡਬਲ ਐਕਸ ਰੈਮ। ਠੀਕ ਹੈ ਜੀ, ਆਹ ਨੰਬਰ ਤੁਸੀਂ ਮੈਨੂੰ ਕਾਲ ਵੀ ਕਰ ਸਕਦੇ ਹੋ ਐਪ ਰਾਤੀ ਜੇ ਕੋਈ ਪ੍ਰੋਬਲਮ ਹੁੰਦੀ ਹੈ ਤੁਹਾਨੂੰ। ਠੀਕ ਹੈ ਜੀ, ਚਲੋ। ਕਹਿੰਦੇ ਜੀ ਪਹਿਲਾ ਪ੍ਰੈਸ਼ਨ ਪਾਤਾ ਇਹਨਾਂ ਨੇ, ਕਹਿੰਦੇ ਇਨ ਦਾ ਕੇਸ ਰਿਜ਼ਰਵ ਰੇਸ਼ੋ ਇਜ ਲੋਅਰਡ ਬਾਏ ਦਾ ਆਰਬੀਆਈ, ਮੈਂ ਚਲੋ ਪੰਜਾਬੀ ਦੀ ਪੜ੍ਹ ਕੇ ਸੁਣਾਉਣਾ, ਜੇਕਰ ਰਿਜ਼ਰਵ ਬੈਂਕ ਦੁਆਰਾ ਕੈਸ਼ ਰਿਜ਼ਰਵ ਅਨੁਪਾਤ ਘਟਾਇਆ ਜਾਂਦਾ ਤਾਂ ਇਸਦਾ ਪ੍ਰਭਾਵ ਕ੍ਰੈਡਿਟ ਸਰਜਨਾਂ 'ਤੇ ਕੀ ਪਵੇਗਾ? ਠੀਕ ਹੈ ਜੀ, ਕਿ ਇਹਦੇ ਫੇਵਰ ਦੇ ਵਿੱਚ ਹੋਊਗੀ, ਇਹਦੇ ਫੇਵਰ ਦੇ ਵਿੱਚ ਹੋਊਗੀ, ਬਸ ਵਨ ਲਾਈਨਰ 'ਚ ਯਾਦ ਕਰ ਲਿਓ, ਪ੍ਰੈਸ਼ਨ ਜੇ ਆਊਗਾ ਤਾਂ ਇਸ ਤਰ੍ਹਾਂ ਹੀ ਆਊਗਾ। ਚਲੋ ਜੀ, ਹੁਣ ਚਲੋ। ਕਹਿੰਦੇ ਜਿਹੜਾ ਆਪਣਾ ਨੈਸ਼ਨਲ ਫਲੈਗ ਹੈਗਾ, ਜਿਹੜਾ ਆਪਣਾ ਰਾਸ਼ਟਰੀ ਝੰਡਾ ਹੈਗਾ, ਠੀਕ ਹੈ ਜੀ, ਇਹਨੂੰ ਆਪਣੇ ਸੰਵਿਧਾਨ ਸਭਾ ਨੇ ਅਡੋਪਟ ਕੀਤਾ ਸੀਗਾ। ਕਹਿੰਦੇ ਜੀ ਇਹਨੂੰ ਅਡੋਪਟ ਕਦੋਂ ਕੀਤਾ ਸੀਗਾ? ਠੀਕ ਹੈ ਜੀ, ਤਾਂ ਇਹਨੂੰ ਅਡੋਪਟ ਕੀਤਾ ਸੀ ਸੋਹਣੇ ਉਹਨਾਂ ਨੇ 22 ਜੁਲਾਈ 1947 ਨੂੰ। 22 ਜੁਲਾਈ 1947 ਨੂੰ ਆਪਾਂ ਰਾਸ਼ਟਰੀ ਝੰਡਾ ਅਡੋਪਟ ਕਰ ਲਿਆ ਸੀਗਾ। ਰੇਸ਼ੋ ਕੀ ਹੁੰਦੀ ਹੈ ਉਹ ਤੁਹਾਨੂੰ ਪਤਾ ਹੋਣਾ ਚਾਹੀਦਾ ਹੈਗਾ। ਰੇਸ਼ੋ ਕੀ ਹੁੰਦੀ ਹੈ ਜੀ? ਰਾਸ਼ਟਰੀ ਝੰਡੇ ਦੀ ਰੇਸ਼ੋ ਹੁੰਦੀ ਹੈ ਜੀ 2:3। ਠੀਕ ਹੈ ਜੀ, 2:3 ਦੇ ਵਿੱਚ ਇਹਦੀ ਰੇਸ਼ੋ ਹੁੰਦੀ ਹੈ। ਇਹਦੇ ਵਿੱਚ ਜਿਹੜਾ ਅਸ਼ੋਕ ਚੱਕਰ ਬਣਿਆ ਵਾ ਹੁੰਦਾ ਰਾਜੇ, ਉਹਦੇ ਵਿੱਚ 24 ਤੀਲੀਆਂ ਹੁੰਦੀਆਂ ਹੈਗੀਆਂ। ਉਹਨਾਂ 24 ਤੀਲੀਆਂ ਦਾ ਜਿਹੜਾ ਕਲਰ ਹੁੰਦਾ ਗਾ ਉਹ ਹੁੰਦਾ ਬਲਿਊ ਭਾਵ ਕਿ ਨੀਲਾ। ਠੀਕ ਹੈ ਜੀ, ਜਿਹੜਾ ਆਪਣਾ ਰਾਸ਼ਟਰੀ ਝੰਡਾ ਇਹ ਕਿਹਨੇ ਡਿਜ਼ਾਇਨ ਕੀਤਾ ਸੀ? ਇਹ ਪਿੰਕਲੀਆ ਨੇ। ਠੀਕ ਹੈ ਜੀ, ਪਿੰਕੀਆ ਨੇ, ਐਂ ਜੇ ਨਾਮ ਹੈਗਾ ਉਹਨਾਂ ਦਾ, ਜਿਹੜਾ ਆਪਾਂ ਨਾਮ ਵਾਹਵਾ ਲੈਂਦੇ ਹੈਗੇ। ਠੀਕ ਹੈ ਜੀ, ਥੱਲੇ ਲਿਖਿਆ ਹੋਊਗਾ ਦੇਖ ਲੈਂਦੇ ਹਾਂ। ਚਲੋ ਜੀ, ਹੁਣ ਤੁਹਾਡਾ ਪ੍ਰਸ਼ਨ ਦੇ ਵਿੱਚ ਕੀ ਪੁੱਛਿਆ ਜਾਊਗਾ? ਕਹਿੰਦੇ ਜੀ ਸਭ ਤੋਂ ਪਹਿਲਾਂ ਕਹਿੰਦੇ ਰਾਸ਼ਟਰੀ ਝੰਡੇ ਦਾ ਪ੍ਰਸਤਾਵ ਕਿਹਨੇ ਦਿੱਤਾ? ਸਭ ਤੋਂ ਪਹਿਲਾਂ ਰਾਸ਼ਟਰੀ ਝੰਡੇ ਦਾ ਜਿਹੜਾ ਪ੍ਰਸਤਾਵ ਸੀ ਉਹ ਮਹਾਤਮਾ ਗਾਂਧੀ ਜੀ ਨੇ ਦਿੱਤਾ ਸੀ 1921 ਦੇ ਵਿੱਚ। ਜੇਕਰ ਤੁਹਾਡੇ ਤੋਂ ਕੋਈ ਪੁੱਛਦਾ ਕਿ ਰਾਸ਼ਟਰੀ ਝੰਡੇ ਦਾ ਪ੍ਰਸਤਾਵ ਕਿ ਆਪਣਾ ਭਾਈ ਇੱਕ ਦੇਸ਼ ਦਾ ਰਾਸ਼ਟਰੀ ਝੰਡਾ ਹੋਣਾ ਚਾਹੀਦਾ, ਉਹਦਾ ਪ੍ਰਸਤਾਵ ਕਿਹਨੇ ਦਿੱਤਾ ਸੀ? ਗਾਂਧੀ ਜੀ ਨੇ ਦਿੱਤਾ ਸੀ 1921 ਦੇ ਵਿੱਚ। ਠੀਕ ਹੈ ਜੀ, ਇਸ ਤੋਂ ਬਾਅਦ ਅੱਜ ਝੰਡੇ ਦਾ ਜਿਹੜਾ ਡਿਜ਼ਾਇਨ ਕਿਹਨੇ ਤਿਆਰ ਕੀਤਾ ਗਾ? ਪਿੰਗਲੀ ਬਿੰਕ ਆਇਆਂ ਨੇ। ਇਹਨਾਂ ਦੇ ਬਾਰੇ ਪ੍ਰਸ਼ਨ ਬਹੁਤ ਪੇਪਰ ਦੇ ਵਿੱਚ ਆਉਂਦਾ ਹੁੰਦਾ ਕਿ ਇਹਨਾਂ ਨੂੰ ਆਪਾਂ ਯਾਦ ਕਰਦੇ ਹਾਂ, ਹੁਣੇ ਆਪਾਂ ਇਹਨਾਂ ਨਾਲ ਮਨਾ ਕੇ ਹਟੇ ਹਾਂ ਵਿਸ਼ਵ।
ਠੀਕ ਹੈ ਜੀ, ਕਿ ਕਰੰਟ ਅਫੇਅਰਾਂ ਦੇ ਵਿੱਚ ਕਿ ਇਹਨੂੰ ਯਾਦ ਕਿਹੜੀ ਗੱਲ ਤੋਂ ਇਹਨੂੰ ਯਾਦ ਕੀਤਾ ਜਾਂਦਾ ਗਾ, ਜਿਹੜਾ ਆਪਣਾ ਰਾਸ਼ਟਰੀ ਝੰਡਾ ਗਾ ਉਹਦਾ ਡਿਜ਼ਾਇਨ ਹੁੰਦਾ ਜੀ। ਪਹਿਲਾਂ ਆਪਣੇ ਰਾਸ਼ਟਰੀ ਝੰਡੇ ਦੇ ਅਸ਼ੋਕ ਚੱਕਰ ਦੀ ਥਾਂ 'ਤੇ ਕੀ ਹੁੰਦਾ ਸੀ, ਤੁਹਾਨੂੰ ਕਿਸੇ ਬੱਚੇ ਨੂੰ ਪਤਾ ਹੈਗਾ, ਚਰਖਾ ਹੁੰਦਾ ਸੀ ਪਹਿਲਾਂ ਉਹਦੀ ਜਗ੍ਹਾ 'ਤੇ, ਠੀਕ ਹੈ ਜੀ। ਕਿਵੇਂ ਤੁਹਾਡੇ ਤੋਂ ਪੁੱਛਣਾ, ਅੱਧੇ ਬੱਚੇ ਕਹਿੰਦੇ ਸਰ ਲੈਕਚਰ ਥੋੜ੍ਹੇ ਕਾਹਲੀ ਲਾਇਆ ਕਰੋ, ਟਾਈਮ ਬਾਹਲਾ ਲੱਗ ਜਾਂਦਾ, ਪ੍ਰੀਸ਼ਨ ਦਾ ਪਾਠ ਕਰਨੇ ਹੁੰਦੇ ਜੀ, ਟਾਈਮ ਤੁਸੀਂ ਬਾਹਲਾ ਲਾ ਦਿੰਦੇ ਹੋ। ਤਾਂ ਰਾਜੇ ਦੇਖੋ, ਮੇਰਾ ਕੰਮ ਹੁੰਦਾ ਚੀਜ਼ ਨੂੰ ਤੁਹਾਡੇ ਦਿਮਾਗ ਦੇ ਵਿੱਚ ਪਾਉਣਾ। ਜੇ ਤਾਂ ਮੈਂ ਤੁਹਾਨੂੰ ਇਕੱਲਾ ਪ੍ਰੀਸ਼ਨ ਪੜ੍ਹ ਕੇ ਸੁਣਾਉਣਾਗਾ ਵੀ ਚਲੋ ਰਾਸ਼ਟਰੀ ਝੰਡੇ ਆਪਾਂ ਚੱਲੋ ਜੀ ਕੰਮ ਖਤਮ, ਠੀਕ ਹੈ, ਫਿਰ ਤਾਂ ਰਾਜੇ ਤੁਸੀਂ ਬੁੱਕ ਤੋਂ ਵੀ ਪੜ੍ਹ ਸਕਦੇ ਹੋ। ਨਾਲ ਜਿਹੜੇ ਐਕਸਟਰਾ ਪੁਆਇੰਟ ਦੱਸਣੇ ਹੁੰਦੇ ਆ ਕੰਮ ਉਹਨਾਂ ਦੇ ਹੁੰਦਾ ਗਾ, ਠੀਕ ਹੈ। ਜ਼ਰੂਰੀ ਨਹੀਂ ਹੈਗਾ ਕਿ ਜਿਹੜਾ ਪ੍ਰੀਸ਼ਨ ਤਾਂ ਹਾਂ ਦਿੱਤਾ ਵਾ ਇਹੀ ਪੇਪਰ ਦੇ ਵਿੱਚ ਆਊਗਾ, ਥੱਲਿਓਂ ਵੀ ਆ ਸਕਦਾ ਗਾ, ਠੀਕ ਹੈ ਜੀ। ਚਲੋ, ਇਸ ਤੋਂ ਬਾਅਦ ਕਹਿੰਦੇ ਜੀ ਆਪਣੀਆਂ ਕਿਹੜੀ ਕ੍ਰੈਡਿਟ ਰੇਟਿੰਗ ਏਜੰਸੀ ਨਹੀਂ ਜੋ ਭਾਰਤ ਵਿੱਚ ਕੰਮ ਕਰ ਰਹੀ ਹੈ। ਦੇਖੋ ਜੀ, ਕ੍ਰੈਡਿਟ ਕਿਹੜੀਆਂ ਹੁੰਦੀਆਂ, ਕ੍ਰੈਡਿਟ ਰੇਟਿੰਗ ਏਜੰਸੀਆਂ, ਰੇਟਿੰਗ ਕੀ ਹੁੰਦੀ ਹੈ। ਮੰਨ ਲਓ ਹੁਣ ਮੈਂ ਤੁਹਾਨੂੰ ਕਹਿਤਾ ਕਿ ਭਾਈ ਮੈਂ ਤੁਹਾਡਾ ਲੈਕਚਰ ਲਾਇਆ ਗਾ, ਲੈਕਚਰ ਲਾਉਣ ਤੋਂ ਬਾਅਦ ਤੁਸੀਂ ਮੈਨੂੰ ਦੱਸਣਾ ਹੈਗਾ ਕਿ ਆਪਣਾ ਜੇ ਤੁਸੀਂ ਮੈਨੂੰ ਭਾਈ ਤੁਹਾਨੂੰ ਲੈਕਚਰ 10 ਨੰਬਰਾਂ ਦੇ ਵਿੱਚੋਂ ਤੁਸੀਂ ਮੈਨੂੰ ਕਿੰਨੇ ਨੰਬਰ ਦਿਓਗੇ। ਤੁਸੀਂ ਕਹਿੰਦਾ ਜੀ ਤੁਸੀਂ ਬਹੁਤ ਵਧੀਆ ਪੜ੍ਹਾਉਂਦੇ ਹੋ, ਅਸੀਂ ਤੁਹਾਨੂੰ 10 ਦੇ ਵਿੱਚੋਂ 9 ਨੰਬਰ ਦੇਵਾਂਗੇ, ਕੋਈ ਆਖੋ ਜੀ ਤੁਹਾਨੂੰ 8 ਚੋਂ 0 ਦੇਵਾਂਗੇ, 8 ਦੇਵਾਂਗੇ ਜੀ, ਕੋਈ ਕਹੋ ਜੀ ਤੁਹਾਨੂੰ 3 ਦੇਵਾਂਗੇ, ਠੀਕ ਹੈ ਜੀ। ਇਸ ਤਰ੍ਹਾਂ ਉਹ ਹੁੰਦੀ ਹੈ ਰੇਟਿੰਗ ਦੇਣੀ। ਉਵੇਂ ਜਿਵੇਂ ਜਿਹੜੀਆਂ ਆਪਣੀਆਂ ਏਜੰਸੀਆਂ ਫੈਕਟਰੀਆਂ ਕੰਮ ਕਰਦੀਆਂ ਇੰਡੀਆ ਦੇ ਵਿੱਚ, ਠੀਕ ਹੈ ਜੀ, ਉਹਨਾਂ ਵਾਸਤੇ ਰੇਟਿੰਗ ਦੇਣੀ, ਉਹਨਾਂ ਦੀ ਰੇਟਿੰਗ ਦੇਣੀ ਕਿ ਭਾਈ ਰੇਟਿੰਗ ਦੇਣੀ ਹੈ ਆਪਾਂ ਕਿਵੇਂ ਕਿਹੜੇ ਹਿਸਾਬ 'ਤੇ ਰੇਟਿੰਗ ਦੇਣੀ ਹੈ ਉਹਨਾਂ ਨੂੰ, ਤਾਂ ਉਹਦੇ ਵਾਸਤੇ ਇਹਦੇ ਵਿੱਚੋਂ 3 ਏਜੰਸੀਆਂ ਕੰਮ ਕਰਦੀਆਂ। ਇਹ ਏਜੰਸੀਆਂ ਦੇ ਨਾਂ ਯਾਦ ਕਰ ਲਓ, ਇਹਨਾਂ ਕੰਪਨੀਆਂ ਦੇ, ਸੋਰੀ, ਨਾਂ ਯਾਦ ਕਰ ਲਓ। ਪਹਿਲੀ ਕੰਪਨੀ ਹੈਗੀ ਕ੍ਰੈਸਲ, ਇਕਰਾ, ਕੇਅਰ। ਇਹ ਤਿੰਨੇ ਕੰਪਨੀਆਂ ਰੇਟਿੰਗ ਦਿੰਦੀਆਂ, ਕਿ ਵੀ ਤੁਹਾਨੂੰ ਪੁੱਛ ਲੈਣਗੇ ਇਹਨਾਂ 'ਚੋਂ ਕਿਹੜੀ ਕੰਪਨੀ ਰੇਟਿੰਗ ਦਿੰਦੀ ਆ, ਆਸੇ ਪਾਸੇ ਹੋਰ ਕੰਪਨੀਆਂ ਨਾਂ ਦੇ ਦੇਣਗੇ, ਵਿੱਚ ਇਹਨਾਂ ਦਾ ਨਾਂ ਦੇ ਦੇਣਗੇ। ਸਭ ਤੋਂ ਮਸ਼ਹੂਰ ਕੰਪਨੀਆਂ ਇਹੀ ਹੈ, ਕ੍ਰੈਸਲ, ਇਕਰਾ, ਕੇਅਰ। ਜੇਕਰ ਕਿਤੇ ਤੁਹਾਨੂੰ ਪ੍ਰੈਸ਼ਨ ਆਊਗਾ ਇਹਦੇ ਵਿੱਚੋਂ ਹੀ ਆਊਗਾ। ਕਹਿੰਦੇ ਇਹਨਾਂ 'ਚੋਂ ਕਿਹੜੀ ਰੇਟਿੰਗ ਏਜੰਸੀ ਦੇ ਵਿੱਚ ਕੰਮ ਨਹੀਂ ਕਰਦੀ, ਡਾਓ ਜੋਨਸ, ਡਾਓ ਜੋਨਸ ਜਿਹੜੀ ਇਹਦੀ ਕੰਮ ਕਰਦੀ, ਕ੍ਰੈਸਲ, ਇਕਰਾ, ਕੇਅਰ। ਇਹ ਤੁਸੀਂ ਚੰਗੀ ਤਰ੍ਹਾਂ ਨਾਂ ਯਾਦ ਕਰ ਲਓ ਇਹਨਾਂ ਦੇ, ਠੀਕ ਹੈ ਜੀ। ਇਸ ਤੋਂ ਬਾਅਦ ਤੁਹਾਨੂੰ ਆਹ ਪਤਾ ਹੋਣਾਗਾ, ਸੱਤਿਆਮੈਵ ਜੇਤੇ। ਤਾਂ ਤੁਹਾਨੂੰ ਇੱਕ ਪ੍ਰਸ਼ਨ ਪੁੱਛਦਾ, ਸੱਤਿਆਮੈਵ ਜੇਤੇ ਇੱਕ ਪ੍ਰੋਗਰਾਮ ਵੀ ਆਇਆ ਸੀ, ਉਹ ਪ੍ਰੋਗਰਾਮ ਨੂੰ ਕਿਹਨੇ ਹੋਸਟ ਕੀਤਾ ਸੀਗਾ? ਪੇਪਰ ਦੇ ਵਿੱਚ ਬਹੁਤ ਵਾਰੀ ਆਇਆ ਹੈਗਾ, ਅਮੀਰ ਖਾਨ ਜੀ ਨੇ ਇਹਨੂੰ ਹੋਸਟ ਕੀਤਾ ਸੀ, ਸੱਤਿਆਮੈਵ ਜੇਤੇ ਨੂੰ। ਕਹਿੰਦੇ ਜਿਹੜਾ ਸੱਤਿਆਮੈਵ ਜੇਤੇ ਆ, ਠੀਕ ਹੈ ਜੀ, ਇਹ ਸ਼ਬਦ ਲਿਖਤੇ ਕਿੱਥੋਂ ਗਏ ਆ ਜੀ? ਇਹ ਸ਼ਬਦ ਲਿਖਤੇ ਗਏ ਜੀ ਆਪਣੇ ਮੁੰਡਲਕ ਉਪਨਿਸ਼ਦ ਤੋਂ। ਕਿੱਥੋਂ? ਮੁੰਡਲਕ ਉਪਨਿਸ਼ਦ ਤੋਂ। ਹੁਣ ਤੁਸੀਂ ਮੈਨੂੰ ਦੱਸੋ, ਭਗਵਤ ਗੀਤਾ ਦਾ ਇੰਗਲਿਸ਼ ਦੇ ਵਿੱਚ ਟ੍ਰਾਂਸਲੇਸ਼ਨ ਕੀਤਾ ਸੀਗਾ, ਠੀਕ ਹੈ ਜੀ, ਇੰਗਲਿਸ਼ ਦੇ ਵਿੱਚ ਟ੍ਰਾਂਸਲੇਸ਼ਨ ਕੀਤਾ ਸੀਗਾ ਭਗਵਤ ਗੀਤਾ ਦਾ, ਉਹ ਕਿਹੜਾ ਬੰਦਾ ਗਾ ਜਿਹਨੇ ਭਗਵਤ ਗੀਤਾ ਦਾ ਟ੍ਰਾਂਸਲੇਸ਼ਨ ਇੰਗਲਿਸ਼ ਦੇ ਵਿੱਚ ਕੀਤਾ ਸੀਗਾ? ਪਹਿਲਾ ਪ੍ਰਸ਼ਨ ਮੈਨੂੰ ਇਹ ਦੱਸਣਾ ਗਾ। ਦੂਸਰਾ ਪ੍ਰਸ਼ਨ ਤੁਸੀਂ ਮੈਨੂੰ ਇਹ ਦੱਸਣਾ ਕਿ ਉਹ ਕਿਹੜਾ ਵਾਇਸ ਰਾਏ ਸੀਗਾ ਜਿਹਦੇ ਸਮੇਂ ਦੇ ਵਿੱਚ ਭਗਵਤ ਗੀਤਾ ਦਾ, ਠੀਕ ਹੈ ਜੀ, ਇੰਗਲਿਸ਼ ਦੇ ਵਿੱਚ ਟ੍ਰਾਂਸਲੇਸ਼ਨ ਕੀਤਾ ਗਿਆ ਸੀਗਾ, ਠੀਕ ਹੈ ਜੀ, ਇੰਗਲਿਸ਼ ਦੇ ਵਿੱਚ ਟ੍ਰਾਂਸਲੇਸ਼ਨ ਕੀਤਾ ਗਿਆ ਸੀਗਾ ਭਗਵਤ ਗੀਤਾ ਦਾ? ਕਿਹੜਾ ਚੋਬਰ ਦੱਸੂਗਾ ਕਮੈਂਟਾਂ ਦੇ ਵਿੱਚ ਦੱਸਿਓ, ਕਿਉਂਕਿ ਇਹ ਪ੍ਰਸ਼ਨ ਤੁਹਾਨੂੰ ਮੈਂ ਕਰਵਾ ਕੇ ਗਿਆ ਹੋਇਆ ਸੋਹਣੇ, ਵਾਰੀ ਵਾਰੀ ਰਿਪੀਟ ਹੋਏ ਵੇ ਪ੍ਰਸ਼ਨ ਆ ਇਹ, ਠੀਕ ਹੈ ਜੀ। ਇਸ ਤੋਂ ਬਾਅਦ ਅਥਰਵੇਦ, ਇਹ ਆਪਣੇ ਇਹ 4 ਵੇਦ ਹੈਗੇ, ਉਹਨਾਂ ਦੇ ਵਿੱਚੋਂ ਇੱਕ ਵੇਦ ਹੈਗਾ ਰਮਾਇਣ। ਆ ਰਾਜੇ, ਜਿਹੜੀ ਰਮਾਇਣ ਕਿਹਨੇ ਲਿਖੀ ਸੀ, ਕੋਈ ਕਹਿੰਦੇ ਮੈਨੂੰ ਦੱਸ ਸਕਦਾ ਗਾ? ਰਮਾਇਣ ਲਿਖੀ ਸੀ ਵਾਲਮੀਕ ਜੀ ਨੇ। ਮਹਾਭਾਰਤ ਕਿਹਨੇ ਲਿਖੀ ਸੀ? ਮਹਾਭਾਰਤ ਲਿਖੀ ਸੀ ਆਪਣੇ ਵੇਦ ਵਿਆਸ ਜੀ ਨੇ, ਠੀਕ ਹੈ ਜੀ, ਇਹ ਚੀਜ਼ਾਂ ਯਾਦ ਰੱਖਣੀਆਂ। ਇਸ ਤੋਂ ਬਾਅਦ ਚੱਲਦੇ ਅੱਗੇ, ਇਹਦਾ ਆਨਸਰ ਹੈਗਾ ਏ ਨੰਬਰ ਆਪਸ਼ਨ। ਸੱਤਿਆਮੈਵ ਜਿੱਤੇ ਦਾ ਅਰਥ ਕੀ ਹੈਗਾ? ਸੱਚ ਦੀ ਜਿੱਤ। ਕੀ ਵੀ ਡਾਇਰੈਕਟ ਤੁਹਾਡੀ ਵੀ ਪ੍ਰਸ਼ਨ ਪਤਾ, ਸੱਤਿਆਮੈਵ ਜਿੱਤੇ ਦਾ ਮਤਲਬ ਕੀ ਹੈਗਾ? ਸੱਚ ਦੀ ਜਿੱਤ, ਇੰਗਲਿਸ਼ ਦੇ ਵਿੱਚ ਇਹਨੂੰ ਕਿਹਾ ਜਾਂਦਾ ਹੈਗਾ ਟਰੱਥ ਅਲਾਉਣ ਟ੍ਰਿੰਪਸ। ਹਿੰਦੂ ਧਰਮ ਦਾ ਗ੍ਰੰਥ ਮੁੰਡਕ ਉਪਨਿਸ਼ਦ ਦੇ ਇੱਕ ਮੰਤਰ ਵਿੱਚੋਂ ਇਹ ਲਿੱਤਾ ਗਿਆ ਹੈਗਾ, ਠੀਕ ਹੈ ਜੀ। ਜਨ ਗਨ ਮਨ, ਇਹਦੇ ਬਾਰੇ ਤੁਸੀਂ ਸੁਣਿਆ ਹੋਊਗਾ ਆਨੰਦ ਮੱਠ ਦੇ ਵਿੱਚੋਂ, ਠੀਕ ਹੈ ਜੀ, ਆਨੰਦ ਮੱਠ ਦੇ ਵਿੱਚੋਂ। ਇਸ ਤੋਂ ਬਾਅਦ ਨੋਬਲ ਪੁਰਸਕਾਰ, ਨੋਬਲ ਪੁਰਸਕਾਰ ਆ ਰਾਜੇ ਜਿਹੜਾ ਇਹ ਕਿਸ ਦੇਸ਼ ਦੇ ਵਿੱਚ ਦਿੱਤੇ ਜਾਂਦੇ ਹਨ? ਹੁਣ ਜੋ ਨੋਬਲ ਪੁਰਸਕਾਰਾਂ ਦੀ ਗੱਲ ਚੱਲੀ, ਵੀ ਤੁਸੀਂ ਮੈਨੂੰ ਐਂ ਦੱਸੋ ਕਿ ਭਾਰਤ ਦੇ ਹਾਈਐਸਟ ਅਵਾਰਡ ਕਿਹੜੇ ਹੈਗੇ? ਭਾਰਤ ਦੇ ਆਪਣੇ ਇੰਡੀਆ ਦੇ ਜਿਹੜੇ ਹਾਈਐਸਟ ਅਵਾਰਡ ਹੈਗੇ ਉਹ ਕਿਹੜੇ ਕਿਹੜੇ ਹੈਗੇ ਤੁਸੀਂ ਮੈਨੂੰ ਦੱਸਣਾ ਗਾ। ਸਭ ਤੋਂ ਪਹਿਲਾਂ ਰਾਜੇ ਹੈਗੇ ਆ ਆਪਣੇ ਸਿਵਲੀਅਨ ਅਵਾਰਡਾਂ ਦੇ ਵਿੱਚੋਂ ਭਾਰਤ ਰਤਨ, ਠੀਕ ਹੈ ਜੀ। ਭਾਰਤ ਰਤਨ ਹੈ ਜਿਹੜਾ ਉਹ ਆਪਣਾ ਸਭ ਤੋਂ
ਵੱਡਾ ਅਵਾਰਡ ਹੈਗਾ ਭਾਰਤ ਰਤਨ, ਪਦਮ ਵਿਭੂਸ਼ਣ, ਪਦਮ ਭੂਸ਼ਣ, ਪਦਮ ਸ਼੍ਰੀ। ਆਪਣਾ ਸਭ ਤੋਂ ਹਾਈਐਸਟ ਹੈਗਾ ਗਾ ਭਾਰਤ ਰਤਨ, ਠੀਕ ਹੈ ਜੀ, ਇਹ ਯਾਦ ਕਰ ਲਿਓ। ਦੂਜੀ ਗੱਲ ਮੈਨੂੰ ਦੱਸੋ ਕਿ ਇੱਕ ਨਾ ਫੌਜ ਦੇ ਵਿੱਚ ਇਨਾਮ ਦਿੱਤੇ ਜਾਂਦੇ ਹੁੰਦੇ, ਆਰਮੀ ਦੇ ਵਿੱਚ, ਠੀਕ ਹੈ ਜੀ, ਆਰਮੀ ਦੇ ਵਿੱਚ ਇੱਕ ਅਵਾਰਡ ਦਿੱਤੇ ਜਾਂਦੇ ਹੁੰਦੇ ਸ਼ਾਂਤੀ ਵਾਸਤੇ, ਠੀਕ ਹੈ ਜੀ, ਉਹ ਕਹਿੰਦੇ ਕਾਹਦੇ 'ਚ ਦਿੱਤੇ ਜਾਂਦੇ ਆ ਜੀ, ਉਹ ਕਿਹੜੇ ਕਿਹੜੇ ਆ? ਉਹਦੇ 'ਚ ਸਭ ਤੋਂ ਮਸ਼ਹੂਰ ਜਿਹੜਾ ਹੈਗਾ ਉਹ ਅਸ਼ੋਕ ਚੱਕਰਾ, ਠੀਕ ਹੈ ਜੀ, ਅਸ਼ੋਕ ਚੱਕਰਾ, ਵੀਰ ਚੱਕਰਾ, ਹੋਰ ਵੀ ਹੁੰਦੇ ਆ, ਠੀਕ ਹੈ ਜੀ, ਅਤੇ ਅਸ਼ੋਕ ਚੱਕਰਾ ਨੂੰ ਜ਼ਿਆਦਾ ਉਹਦੇ 'ਚ ਅਹਿਮੀਅਤ ਦਿੱਤੀ ਗਈ ਹੈ। ਹੁਣ ਗੱਲ ਕਰਾਂ ਨੋਬਲ ਪੁਰਸਕਾਰ ਦੀ। ਨੋਬਲ ਪੁਰਸਕਾਰ ਜੀ ਓਸਲੋ ਸਵੀਡਨ, ਇੱਥੇ ਦਿੱਤੇ ਜਾਂਦੇ ਨੋਬਲ ਪ੍ਰਾਈਜ਼, ਤਾਂ ਇੱਥੇ ਜ਼ਿਆਦਾ ਤੁਹਾਨੂੰ ਪੇਪਰ ਦੇ ਵਿੱਚ ਕਈ ਜਗ੍ਹਾ 'ਤੇ ਤੁਹਾਨੂੰ ਮਿਲ ਜੂਗਾ ਸਵੀਡਨ, ਕਈ ਜਗ੍ਹਾ 'ਤੇ ਤੁਹਾਨੂੰ ਮਿਲ ਜੂਗਾ ਓਸਲੋ, ਕਿਉਂਕਿ ਪ੍ਰਸ਼ਨ ਦੇ ਵਿੱਚ ਬੱਚੇ ਬਹੁਤ ਉਲਝੇ ਸੀਗੇ, ਇੱਕ ਪੇਪਰ ਦੇ ਵਿੱਚ ਓਸਲੋ ਦਿੱਤਾ ਹੋਇਆ ਸੀ, ਅਗਲੀ ਸ਼ਿਫਟ ਦੇ ਵਿੱਚ ਸਵੀਡਨ ਦਿੱਤਾ ਹੋਇਆ ਸੀਗਾ, ਸਵੀਡਨ ਦਾ ਸ਼ਹਿਰ ਓਸਲੋ ਆ ਜਿਹੜਾ, ਉੱਥੇ ਨੋਬਲ ਪ੍ਰਾਈਜ਼ ਦਿੱਤੇ ਜਾਂਦੇ। ਕਈ ਵਾਰ ਵੀ ਡਾਇਰੈਕਟਰ ਸਵੀਡਨ ਲਿਖ ਦਿੰਦੇ ਆ, ਕਿ ਵੀ ਸਵੀਡਨ ਨਾ ਦੇ ਕੇ ਥੱਲੇ ਨਨ ਆਫ ਦੀਜ਼ ਦੀ ਆਪਸ਼ਨ ਦੇ ਦੇਣਗੇ, ਉੱਤੇ ਓਸਲੋ ਲਿਖ ਦੇਣਗੇ, ਤਾਂ ਦੋਨਾਂ ਦੇ ਵਿੱਚੋਂ ਦੋਨਾਂ ਦੇ ਨਾਂ ਯਾਦ ਰੱਖਣੇ ਤੁਸੀਂ, ਠੀਕ ਹੈ ਜੀ, ਇਹ ਲਿਖਿਆ ਪਿਆ ਹੈਗਾ, ਠੀਕ ਹੈ ਜੀ। ਕਹਿੰਦੇ ਭੌਤਿਕ ਵਿਗਿਆਨ, ਰਸਾਇਣ ਵਿਗਿਆਨ, ਸਰੀਰ ਵਿਗਿਆਨ ਜਾਂ ਸਰੀਰ ਵਿਗਿਆਨ, ਫਿਜ਼ੀਓਲੋਜੀ ਜਾਂ ਮੈਡੀਸਨ ਕਹਿ ਦਿੰਦੇ, ਲਿਟਰੇਚਰ, ਠੀਕ ਹੈ ਜੀ, ਜਿਹੜੇ ਇਹਨਾਂ ਦੇ ਅਵਾਰਡ ਆ ਰਾਜੇ, ਇਹ ਆਪਾਂ ਨੂੰ ਦਿੱਤੇ ਜਾਂਦੇ ਆ ਸਟੋਕਹੋਮ ਸਵੀਡਨ ਦੇ ਵਿੱਚ, ਠੀਕ ਹੈ ਜੀ, ਸਟੋਕਹੋਮ ਸਵੀਡਨ ਦੇ ਵਿੱਚ ਦਿੱਤੇ ਜਾਂਦੇ ਆ। ਪਰ ਜਿਹੜਾ ਨੋਬਲ ਸ਼ਾਂਤੀ ਪੁਰਸਕਾਰ ਹੈ ਉਹ ਆਪਾਂ ਨੂੰ ਕਿੱਥੇ ਦਿੱਤਾ ਜਾਂਦਾ? ਓਸਲੋ ਨੋਰਵੇ, ਠੀਕ ਹੈ ਜੀ, ਓਸਲੋ ਨੋਰਵੇ। ਹੁਣ ਤੁਹਾਨੂੰ ਪਤਾ ਲੱਗ ਗਿਆ, ਯਾਦ ਆ ਗਿਆ ਹੋਊਗਾ ਸਵੀਡਨ ਦੇ ਵਿੱਚ ਵੀ, ਤੁਸੀਂ ਪਹਿਲਾਂ ਮੈਂ ਤੁਹਾਨੂੰ ਸਵੀਡਨ ਹੀ ਲਿਖਿਆ ਹੋਊਗਾ, ਠੀਕ ਹੈ ਜੀ, ਓਸਲੋ ਬਹੁਤ ਘੱਟ ਲਿਖਿਆ, ਜੇ ਤੁਹਾਨੂੰ ਓਸਲੋ ਆਉਂਦਾ ਗਾ ਉਹਦੇ ਨੋਬਲ ਪੁਰਸਕਾਰ ਪਿਆ, ਜਿਵੇਂ ਤੁਹਾਨੂੰ ਮੈਂ ਸਾਰੀ ਗੱਲ ਦੱਸ ਕੇ ਹਟਿਆ, ਉਸ ਤਰ੍ਹਾਂ ਹੀ ਤੁਸੀਂ ਚੇਪ ਦੇਣਾ ਗਾ, ਠੀਕ ਹੈ ਜੀ। ਹੁਣ ਮੈਨੂੰ ਇੱਕ ਪ੍ਰਸ਼ਨ ਹੋਰ ਦੱਸ ਦਿਓ, ਹੁਣ ਤੁਹਾਨੂੰ ਪਤਾ ਗਾ ਇਹ ਜਿਹੜਾ ਨੋਬਲ ਪੁਰਸਕਾਰ ਹੁੰਦੇ ਆ ਇਹ ਕਿੰਨੇ ਖੇਤਰਾਂ ਦੇ ਵਿੱਚ ਦਿੱਤੇ ਜਾਂਦੇ? 6 ਖੇਤਰਾਂ ਦੇ ਵਿੱਚ ਦਿੱਤੇ ਜਾਂਦੇ ਆ, ਠੀਕ ਹੈ ਜੀ, 6 ਖੇਤਰਾਂ ਦੇ ਵਿੱਚ ਦਿੱਤੇ ਜਾਂਦੇ ਆ, ਠੀਕ ਹੈ ਜੀ। ਹੁਣ ਬੱਚੇ ਕਹਿੰਦੇ ਛੇਵਾਂ ਕਿਹੜਾ? ਛੇਵਾਂ ਹੈਗਾ ਇਕਨੋਮਿਕਸ ਦੇ ਖੇਤਰ ਦੇ ਵਿੱਚ, ਇਕਨੋਮਿਕਸ ਦੇ ਖੇਤਰ ਸਭ ਤੋਂ ਐਂਡ 'ਤੇ ਕਿਹੜਾ ਨਵਾਂ ਜੋੜਿਆ ਗਿਆ ਸੀਗਾ? ਇਕਨੋਮਿਕਸ ਸਭ ਤੋਂ ਐਂਡ 'ਤੇ ਜੋੜਿਆ ਗਿਆ ਹੈਗਾ, ਠੀਕ ਹੈ ਜੀ, ਇਹ ਕਦੋਂ ਜੋੜਿਆ ਗਿਆ ਤੁਸੀਂ ਦੱਸੋ, ਮੇਰੇ ਦਿਮਾਗ 'ਚ ਸਕਿਪ ਹੁੰਦਾ ਸ਼ਾਇਦ 1970 ਹੈ ਕਿ ਕੀ ਹੈਗਾ, ਤੁਸੀਂ ਗੂਗਲ 'ਤੇ ਸਰਚ ਕਰਕੇ ਦੱਸ ਦਿਓ, ਠੀਕ ਹੈ ਜੀ। ਸਵੀਡਨ ਅਤੇ ਓਸਲੋ, ਇਹ ਗੱਲ ਧਿਆਨ 'ਚ ਰੱਖਣੀ। ਕਹਿੰਦੇ ਜੀ ਭਾਰਤ ਸਭ ਤੋਂ ਵੱਡਾ ਉਤਪਾਦਕ ਅਤੇ ਖਪਤਕਾਰ ਕਿਹਦਾ ਹੈਗਾ? ਕੀ ਖਾਂਦੇ ਆਪਾਂ ਸਭ ਤੋਂ ਜ਼ਿਆਦਾ? ਤੜਕੇ ਉੱਠਣ ਸਾਰ ਕੀ ਕੰਮ ਹੁੰਦਾ ਆਪਣੇ ਆਇਆਂ ਦਾ? ਪਤਾ ਹੀ ਹੋਊਗਾ ਤੁਹਾਨੂੰ, ਤੜਕੇ ਉੱਠਣ ਸਾਰ ਆਪਾਂ ਕੀ ਮਾਂਜਦਾਨੇ ਹਾਂ ਕਿ ਲਿਆਓ ਭਾਈ ਬਿਸਤਰੇ 'ਚ ਪਾਏ ਹੁੰਦੇ ਹਾਂ, ਹਜੇ ਆਪਾਂ ਬਿਸਤਰੇ ਪਾਏ ਭਾਈ ਕਹਿ ਦਿੰਦੇ ਭਾਈ ਆ ਜੇ ਚਾਹ, ਠੀਕ ਹੈ ਜੀ। ਹੁਣ ਕੌਫੀ ਦਾ ਜੇ ਆਪਾਂ ਪੀਂਦੇ ਹਾਂ, ਹੈ ਨਾ, ਕੌਫੀ ਦੇ ਵਿੱਚ ਕਿਹੜਾ ਨਸ਼ੀਲਾ ਪਦਾਰਥ ਹੁੰਦਾ ਹੈਗਾ ਤੁਹਾਨੂੰ ਪਤਾ, ਜਿਹਦੇ ਕਰਕੇ ਆਪਾਂ ਕੌਫੀ ਪੀਂਦੇ ਹਾਂ? ਚਾਹ 'ਚ ਵੀ ਇਹੀ ਹੁੰਦਾ, ਕੌਫੀ 'ਚ ਵੀ ਇਹੀ ਹੁੰਦਾ ਹੈਗਾ, ਦੱਸੋ ਦੱਸੋ ਜੀ ਕਿਹੜਾ ਹੁੰਦਾ ਹੈਗਾ? ਕੋਫੀਨ, ਕੋਫੀਨ ਕੌਫੀ ਦੇ ਚਾਹ ਦੇ ਵਿੱਚ ਹੁੰਦਾ। ਜਿਹੜਾ ਤੰਬਾਕੂ ਹੁੰਦਾ ਹੈਗਾ ਉਹਦੇ ਵਿੱਚ ਨਿਕੋਟੀਨ ਹੁੰਦਾ, ਅਫੀਮ ਦੇ ਵਿੱਚ ਵੀ ਹੁੰਦਾ ਇੱਕ ਮਾਰਫੀਨ, ਇਹ ਨਸ਼ੀਲੇ ਪਦਾਰਥ ਹੁੰਦੇ ਜਿਹੜੇ ਵਰਤੇ ਜਾਂਦੇ ਆ, ਠੀਕ ਹੈ ਜੀ। ਚਲੋ ਪੈੜੀ ਝੋਨੇ ਨੂੰ ਕਹਿ ਦਿੰਦੇ ਆ। ਇਸ ਤੋਂ ਬਾਅਦ ਬਿਸ਼ਹੋਪ, ਬਿਸ਼ਹੋਪ ਹੈ ਜਿਹੜੀ, ਇਹ ਇੱਕ ਕੀ ਹੈਗੀ ਟਰਮ ਹੈਗੀ, ਕਿਹੜੀ ਸਪੋਰਟਸ ਦੇ ਵਿੱਚ ਇਹ ਟਰਮ ਯੂਜ਼ ਕੀਤੀ ਜਾਂਦੀ ਹੈ? ਬਿਸ਼ਹੋਪ, ਠੀਕ ਹੈ ਜੀ, ਇਹ ਕਾਹਦੇ 'ਚ ਯੂਜ਼ ਕੀਤੀ ਜਾਂਦੀ ਹੈ ਇਹ ਟਰਮ? ਇਹ ਟਰਮ ਯੂਜ਼ ਕੀਤੀ ਜਾਂਦੀ ਜੀ ਸ਼ਤਰੰਜ ਦੇ ਵਿੱਚ, ਠੀਕ ਹੈ ਜੀ, ਸ਼ਤਰੰਜ ਦੇ ਵਿੱਚ ਇਹ ਜਿਹੜੀ ਟਰਮ ਹੈਗੀ ਇਹ ਯੂਜ ਕੀਤੀ ਜਾਂਦੀ ਹੈ। ਬਹੁਤ ਹੀ ਜ਼ਿਆਦਾ ਮਹੱਤਵਪੂਰਨ ਪ੍ਰਸ਼ਨ ਹੈਗਾ, ਹੋਰ ਵੀ ਆਪਾਂ ਇੰਪੋਰਟੈਂਟ ਜਿਹੜੇ ਟਰਮ ਹੈਗੇ ਉਹ ਪੜ੍ਹਾਂਗੇ। ਕ੍ਰਿਕਟ ਦੇ ਵਿੱਚ ਜੋਕਰ ਟਰਮ ਯੂਜ ਕੀਤੀ ਜਾਂਦੀ ਹੈ, ਬੁੱਲੀ ਟਰਮ ਹਾਕੀ ਦੇ ਵਿੱਚ ਯੂਜ਼ ਕੀਤੀ ਜਾਂਦੀ ਹੈ, ਲੈਟ ਟਰਮ ਬੈਡਮਿੰਟਨ ਦੇ ਵਿੱਚ ਯੂਜ਼ ਕੀਤੀ ਜਾਂਦੀ ਹੈ, ਟਵੇਡਰ ਟੈਨਿਸ ਦੇ ਵਿੱਚ ਯੂਜ਼ ਕੀਤੀ ਜਾਂਦੀ ਹੈ, ਪੈਨਲਿਟੀ ਕਿੱਕ
ਇਹ ਫੁੱਟਬਾਲ ਦੇ ਵਿੱਚ ਯੂਜ਼ ਕੀਤੀ ਜਾਂਦੀ, ਟਾਰਗੇਟ ਨਿਸ਼ਾਨੇਬਾਜ਼ੀ ਦੇ ਵਿੱਚ ਯੂਜ਼ ਕੀਤੀ ਜਾਂਦਾ, ਵਿਸ਼ਹੋਪਾ ਦੇਖੀ ਹੁਣੀ ਜੀ ਦੀ ਗੱਲ ਕਰਕੇ ਹਜੇ ਚੈੱਸ ਦੇ ਵਿੱਚ, ਠੀਕ ਹੈ ਜੀ, ਕੋਰਨਰ ਮੈਨ ਬੋਕਸਿੰਗ ਦੇ ਵਿੱਚ, ਫਰੈਂਚ ਫਰਾਈਜ਼ ਐਜ ਪੀਜ਼ਾ ਸਕਿਕਿੰਗ ਦੇ ਵਿੱਚ, ਬੰਕਰ ਗੋਲਫ ਦੇ ਵਿੱਚ। ਇੱਕ ਹੋਰ ਇੰਪੋਰਟੈਂਟ ਰਹੇਗੀ ਬਟਰਫਲਾਈ, ਬਟਰਫਲਾਈ ਇਹ ਯੂਜ਼ ਕੀਤੀ ਜਾਂਦੀ ਹੈ ਸਵੀਮਿੰਗ ਦੇ ਵਿੱਚ, ਠੀਕ ਹੈ, ਤੈਰਾਕੀ ਦੇ ਵਿੱਚ, ਠੀਕ ਹੈ ਜੀ। ਆਈ ਜਾਂਦਾ ਸਮਝ ਕਿਵੇਂ ਲੱਗ ਰਹੇ ਨੇ ਲੈਕਚਰ, ਵਧੀਆ ਲੱਗ ਰਹੇ ਆ? ਚਲੋ ਪਲੇਲਿਸਟ ਤੁਹਾਡੀ ਭਾਈ ਮੈਂ ਬਣਾਤੀ, ਪਲੇਲਿਸਟ ਤੁਹਾਡੀ ਮੈਂ ਬਣਾਤੀ, ਯੂਟਿਊਬ 'ਤੇ ਜਾ ਕੇ ਚੈੱਕ ਕਰ ਸਕਦੇ ਹੋ। ਕਹਿੰਦਾ ਜੀ ਲੈਟਰ ਫਰੋਮ ਏ ਫਾਦਰ ਹਿਜ ਡੋਟਰ, ਕਹਿੰਦੇ ਜੀ ਇਹ ਕਿਹਦੇ ਦੁਆਰਾ ਲਿਖੀ ਗਈ? ਇਹ ਆਪਾਂ ਛੋਟੇ ਹੁੰਦੇ ਮੇਰੇ ਹਿਸਾਬ 'ਤੇ, ਮੈਂ ਉਦੋਂ ਹੁੰਦਾ ਸੀ ਪੰਜਵੀਂ ਤੋਂ ਲੈ ਕੇ ਸੱਤਵੀਂ ਤੱਕ ਦੀ ਗੱਲ ਹੈਗੀ, ਉਦੋਂ ਇਹ ਆਪਾਂ ਨੂੰ ਚੈਪਟਰ ਹੁੰਦਾ ਸੀਗਾ ਇੱਕ, ਜਿਹਦੇ ਵਿੱਚ ਇੰਦਰਾ ਗਾਂਧੀ ਜੀ ਨੂੰ ਚਿੱਠੀ ਲਿਖਦਾ ਸੀ ਆਪਦਾ ਬਾਪੂ ਦਾ, ਕਿਹੜਾ, ਜਵਾਹਰ ਲਾਲ ਨਹਿਰੂ, ਠੀਕ ਹੈ ਜੀ। ਤਾਂ ਇਹ ਕਿਹਦੀ ਲਿਖੀ ਹੋਈ ਹੈਗੀ? ਇਹ ਲਿਖੀ ਹੋਈ ਹੈ ਜੀ ਜਵਾਹਰ ਲਾਲ ਨਹਿਰੂ ਜੀ ਦੀ। ਬਹੁਤ ਹੀ ਜ਼ਿਆਦਾ ਇੰਪੋਰਟੈਂਟ ਬੁੱਕ ਹੈਗੀ, ਜਿਹੜੀ ਸਟੇਟਕ ਜੀਕੇ ਦੇ ਵਿੱਚ ਆਪਦਾ ਅਹਿਮ ਭੂਮਿਕਾ ਇੱਕ ਅਦਾ ਕਰਦੀ ਹੈ, ਠੀਕ ਹੈ ਜੀ। ਚਲੋ ਇਸ ਤੋਂ ਬਾਅਦ 1906 ਦੇ ਵਿੱਚ ਆਪਦਾ ਪ੍ਰਸ਼ਨ ਆਪਾਂ ਬਹੁਤ ਜ਼ਿਆਦਾ ਵਾਰੀ ਰਿਪੀਟ ਕਰਕੇ, ਜੇ ਕਿਸੇ ਬੱਚੇ ਨੂੰ ਭਾਈ ਆਹ ਪ੍ਰਸ਼ਨ ਨਹੀਂ ਆਉਂਦਾ, ਮੈਂ ਤਾਂ ਸਿੱਧਾ ਕਹੂੰਗਾ ਕਿ ਉਹ ਬੱਚੇ ਦੀ ਪੂਰਾ ਤਿਆਰੀ ਨਹੀਂ ਹੈਗੀ, ਸਿੱਧੀ ਗੱਲ ਆ। ਬਹੁਤ ਵਾਰੀ ਕਰਵਾ ਕੇ ਗਿਆ ਹੋਇਆ ਮੈਂ ਤੁਹਾਨੂੰ, ਜਿੱਦੇ ਆਪਾਂ ਇੰਪੋਰਟੈਂਟ ਫੈਕਟ ਕਰਵਾਏ ਸੀ ਨਾ ਤੁਹਾਨੂੰ ਵਿੱਚ ਵਿੱਚ, ਕਿ ਆਹ ਪਹਿਲੀ ਆਪਾਂ ਜਿਹੜੀ ਆਈ ਐਨ ਸੀ ਦੇ ਸੈਸ਼ਨ ਦੇ ਵਿੱਚ ਕਿ ਜੀ 1896 ਦੇ ਵਿੱਚ ਇੱਕ ਗੀਤ ਗਾਇਆ ਗਿਆ ਸੀਗਾ, 1905 ਦੇ ਵਿੱਚ ਬੰਗਾਲ ਦੀ ਵੰਡ ਹੋਈ ਸੀ, 1907 ਦੇ ਵਿੱਚ ਆਪਣਾ ਉਹ ਹੋਇਆ ਸੀਗਾ, ਮੁਸਲਿਮ ਲੀਗ ਬਣੀ ਸੀ, ਠੀਕ ਹੈ ਜੀ, ਵਿਭਾਜਨ ਹੋਇਆ ਸੀ ਸੂਰਤ ਦੇ ਵਿੱਚ, ਸਾਰੀਆਂ ਚੀਜ਼ਾਂ ਮੈਂ ਤੁਹਾਨੂੰ ਕਰਵਾ ਕੇ ਹਟਿਆਂਗਾ। ਜਨ ਮਨ ਗਣ ਗੀਤ ਗਾਇਆ ਗਿਆ ਸੀਗਾ, ਠੀਕ ਹੈ, ਏ ਟੂ ਜੈੱਡ ਆਈ ਐਨ ਸੀ ਕਦੋਂ ਬਣੀ ਸੀ 1896 ਦੇ ਵਿੱਚ, ਠੀਕ ਹੈ, ਸਾਰੀਆਂ ਚੀਜ਼ਾਂ ਕਰਵਾ ਕੇ ਗਈਆਂ ਤੁਹਾਨੂੰ ਮੈਂ। ਕਹਿੰਦੇ 1996 ਦੇ ਵਿੱਚ ਸਵਰਾਜ ਸ਼ਬਦ ਦੀ ਵਰਤੋਂ ਸਭ ਤੋਂ ਪਹਿਲਾਂ ਕਿਹੜਾ ਸੀਗਾ, ਜੀ ਸਵਰਾਜ ਸ਼ਬਦ ਦੀ ਵਰਤੋਂ ਕੀਤੀ ਸੀਗੀ? ਤਾਂ ਇਹ ਹੈਗਾ ਸੀ ਜੀ ਦਾਦਾ ਭਾਈ ਨਰੂਜੀ ਜੀ, ਦਾਦਾ ਭਾਈ ਨਰੂਜੀ ਜੀ, ਠੀਕ ਹੈ ਜੀ, ਗ੍ਰੈਂਡ ਓਲਡ ਮੈਨ ਆਫ ਇੰਡੀਆ, ਕਲਕੱਤਾ ਸੈਸ਼ਨ ਆਫ ਕਾਂਗਰਸ, ਕਲਕੱਤਾ ਸੈਸ਼ਨ ਦੇ ਵਿੱਚ ਗੱਲ ਕੀਤੀ। ਤੁਹਾਨੂੰ ਪ੍ਰਸ਼ਨ ਇਹ ਨਹੀਂ ਪੁੱਛਿਆ ਜਾਊਗਾ ਪਹਿਲਾਂ ਕਿ ਜੀ ਸਵਰਾਜ ਸ਼ਬਦ ਦੀ ਵਰਤੋਂ ਪਹਿਲੀ ਵਾਰ ਕਦੋਂ ਕੀਤੀ ਗਈ ਸੀ, ਉਹ ਪੁੱਛ ਸਕਦਾ ਕਦੋਂ ਕੀਤੀ ਗਈ ਸੀ, 1906 ਦੇ ਵਿੱਚ ਕਿਹਨੇ ਕੀਤੀ? ਦਾਦਾ ਭਾਈ ਨਰੋਜੀ ਨੇ ਕਿਹੜੇ ਸੈਸ਼ਨ ਦੇ ਵਿੱਚ ਕੀਤੀ? ਕਲਕੱਤਾ ਸੈਸ਼ਨ ਦੇ ਵਿੱਚ, ਕਲਕੱਤਾ ਸੈਸ਼ਨ 1906 ਦੇ ਵਿੱਚ, ਠੀਕ ਹੈ ਜੀ। ਚਲੋ ਇਸ ਤੋਂ ਬਾਅਦ ਕਹਿੰਦੇ ਜੀ ਜਿਹੜੀ ਇਲੈਕਟਿਵ ਲੋਕ ਸਭਾ ਦੀ ਚੋਣਵੀਂ ਤਾਕਤ ਕਦੋਂ ਵਧਾਈ ਗਈ ਸੀਗੀ, ਕਿ ਜਿਹੜੇ ਆਪਣੇ ਮੈਂਬਰ ਹੈਗੇ ਉਹਨਾਂ ਦੀ ਸੰਖਿਆ ਵਧਾਤੀ ਸੀਗੀ, ਕਦੋਂ ਵਧਾਤੀ ਸੀ ਸੰਖਿਆ? ਪਹਿਲੇ 'ਚ ਤਾਂ ਸੰਖਿਆ ਵਧਾਤੀ ਸੀ, ਦੂਜੇ 'ਚ ਘਟਾਤੀ ਸੀ ਇਹਨਾਂ ਦੀ ਸੰਖਿਆ। ਤਾਂ ਇਹ ਆਏ ਪੁੱਛ ਰਹੇ ਸੰਖਿਆ ਵਧਾਈ ਕਦੋਂ ਸੀਗੀ, ਠੀਕ ਹੈ ਜੀ। ਤਾਂ ਇਹ ਸੰਖਿਆ ਵਧਾਈ ਗਈ ਸੀ ਜੀ 31 ਦੇ ਵਿੱਚ, ਜਿਹੜਾ ਅਮੈਂਡਮੈਂਟ 31 ਕੀਤਾ ਸੀ ਇਹਨਾਂ ਨੇ, ਠੀਕ ਹੈ ਜੀ। 31ਵਾਂ ਅਮੈਂਡਮੈਂਟ ਤੁਹਾਨੂੰ ਪਤਾ ਹੋਣਾ ਚਾਹੀਦਾ, 1973 ਦੇ ਵਿੱਚ 31ਵਾਂ ਅਮੈਂਡਮੈਂਟ ਹੋਇਆ ਸੀਗਾ, 42ਵਾਂ ਅਮੈਂਡਮੈਂਟ 1976 ਦੇ ਵਿੱਚ ਹੋਇਆ ਸੀਗਾ, 44ਵਾਂ ਅਮੈਂਡਮੈਂਟ 1978 ਦੇ ਵਿੱਚ ਹੋਇਆ ਸੀਗਾ, ਠੀਕ ਹੈ ਜੀ। ਹਾਂ, ਸੀ ਨੰਬਰ ਆਪਸ਼ਨ। ਕਹਿੰਦੇ 31ਵੀਂ ਸੰਵਿਧਾਨਕ ਸੰਸੋਧ ਜਿਹੜੀ 1973 ਦੇ ਵਿੱਚ ਹੋਈ ਸੀ, ਜੇ ਲੋਕ ਸਭਾ ਨੇ ਸੀਟਾਂ 525 ਤੋਂ ਵਧਾ ਕੇ 545 ਕਰਤੀਆਂ ਸੀਗੀਆਂ। ਇਦੋਂ ਬਾਅਦ ਕੀ ਕੀਤਾ ਸੀ ਇਹਨਾਂ ਦਾ, 42 ਦੇ ਵਿੱਚ ਇਹਨਾਂ ਦਾ ਕਾਰਜਕਾਲ 6 ਸਾਲ ਦਾ ਕਰਤਾ ਸੀਗਾ, 44ਵੇਂ ਅਮੈਂਡਮੈਂਟ ਵਿੱਚ ਕਾਰਜਕਾਲ ਫਿਰ 5 ਸਾਲ ਦਾ ਕਰਤਾ ਸੀਗਾ। ਇਹ ਵੀ ਗੱਲ ਯਾਦ ਰੱਖਣੀ, ਕਿਹੜੇ ਕਾਰਜਕਾਲ ਦੇ ਵਿੱਚ ਲੋਕ ਸਭਾ ਦਾ ਕਾਰਜਕਾਲ 5 ਸਾਲ ਦਾ ਕਰਤਾ, 6 ਸਾਲ ਦਾ ਕਰਤਾ ਸੀਗਾ 42ਵੇਂ ਅਮੈਂਡਮੈਂਟ ਦੇ ਤਹਿਤ, ਕਿਹੜੇ ਨਾਲ ਉਹਨੂੰ ਘਟਾ ਕੇ ਦੁਬਾਰਾ ਫਿਰ 5 ਸਾਲ ਦਾ ਕਰਤਾ ਸੀ? 44ਵੇਂ ਅਮੈਂਡਮੈਂਟ ਦੇ ਵਿੱਚ, ਠੀਕ ਹੈ। ਇਹ ਚੀਜ਼ਾਂ ਆਪਣੇ ਵਾਸਤੇ ਇੰਪੋਰਟੈਂਟ ਹੁੰਦੀਆਂ ਹੈਗੀਆਂ। ਇਸ ਵਾਰ 15ਵੀਂ ਲੋਕ ਸਭਾ ਦੀਆਂ ਵੋਟਾਂ ਪਈਆਂ ਗਈਆਂ, 18ਵੀਂ ਲੋਕ ਸਭਾ ਦੀਆਂ ਵੋਟਾਂ ਪਈਆਂ ਇਸ ਵਾਰ ਆਪਣੇ ਭਾਰਤ ਦੇ ਵਿੱਚ। ਕਹਿੰਦੇ 2011 ਦੀ ਜਨਗਣਨਾ ਦੇ ਅਨੁਸਾਰ ਜੇ ਆਪਾਂ ਗੱਲ ਕਰੀਏ ਤਾਂ 15ਵੀਂ ਜਨਗਣਨਾ ਸੀਗੀ, ਤਾਂ ਇਹ ਭਾਈ ਆਪਣੀ 7ਵੀਂ ਜਨਗਣਨਾ ਸੀਗੀ, ਠੀਕ ਹੈ ਜੀ। 15ਵੀਂ ਜਨਗਣਨਾ ਸੀਗੀ, 7ਵੀਂ ਜਨਗਣਨਾ ਸੀਗੀ। ਚਲੋ ਜਦੋਂ ਕਿ ਹਰ ਸਾਲ 10 ਸਾਲਾਂ ਬਾਅਦ ਇਹਨਾਂ ਦੀ ਜਨਗਣਨਾ ਕੀਤੀ ਜਾਂਦੀ ਹੈ, ਵਾਇਸ ਰਾਏ ਲਾਰਡ ਮਾਇਓ, ਲਾਰਡ ਮਾਇਓ ਦਾ ਤੁਸੀਂ ਨਾਂ ਸੁਣਿਆ ਹੋਣਾਗਾ, ਜਿਹਨੂੰ ਇੱਕ ਪਠਾਨ ਨੇ ਮਾਰਤਾ ਸੀਗਾ, ਪਹਿਲਾ ਇਹ ਗਵਰਨਰ ਜਨਰਲ ਹੈ ਜਿਹਦਾ ਕਤਲ ਡੈਥ ਇਹਦੀ ਅੰਡੇਮਾਨ ਨਿਕੋਬਾਰ 'ਤੇ ਹੋਈ ਹੈਗੀ,
ਠੀਕ ਹੈ ਜੀ। ਇੰਡੀਆ ਦੇ ਵਿੱਚ ਪਹਿਲਾ ਗਵਰਨਰ ਜਨਰਲ ਵਾਇਸਰਾਏ ਸੀ ਜਿਹੜਾ ਕਤਲ ਹੋਇਆ ਗਾ ਇੰਡੀਆ ਦੇ ਵਿੱਚ, ਠੀਕ ਹੈ ਜੀ। ਅੰਡੇਮਾਨ ਨਿਕੋਬਾਰ ਜਿਹੜਾ ਕਤਲ ਹੋਇਆ ਸੀਗਾ ਮੋਡਰਨ ਹਿਸਟਰੀ 'ਚ ਕਰਵਾ ਕੇ ਗਿਆ ਹੋਇਆ ਗਾ, 1872 ਦੇ ਵਿੱਚ ਸ਼ੁਰੂ ਹੋਇਆ ਸੀਗਾ ਅਤੇ ਪਹਿਲੀ ਸੰਪੂਰਨ ਜਨਗਣਨਾ 1881 ਦੇ ਵਿੱਚ ਕੀਤੀ ਗਈ ਸੀ। ਇਸ ਤੋਂ ਬਾਅਦ 1949 ਤੋਂ ਬਾਅਦ ਇਹ ਭਾਰਤ ਦੇ ਰਜਿਸਟਰ ਜਨਰਲ ਜਨਗਣਨਾ ਜਨਰਲ ਅਤੇ ਜਨਗਣਨਾ ਕਮਿਸ਼ਨ ਦੁਆਰਾ ਗ੍ਰਹਿ ਮੰਤਰਾਲੇ ਸਰਕਾਰ ਦੇ ਅਧੀਨ ਕਰਵਾਈ ਜਾਂਦੀ ਹੈ ਜਾਂ ਕਰਵਾਈ ਗਈ ਸੀਗੀ, ਠੀਕ ਹੈ ਜੀ। ਇਸ ਤੋਂ ਬਾਅਦ ਅਗਲਾ ਆਹ ਆਪਰੇਸ਼ਨ ਮੈਂ ਤੁਹਾਨੂੰ ਹੁਣੇ ਕਰਵਾ ਕੇ ਗਿਆ ਗਾ, ਦੇਖੋ ਜੀ ਉਹੀ ਆਪਰੇਸ਼ਨ ਰਿਪੀਟ ਹੋ ਗਿਆ। ਕਹਿੰਦੇ ਜੀ ਕਿਹੜਾ ਉਹ ਅਮੈਂਡਮੈਂਟ ਸੀਗਾ ਜਿਹਦੇ ਕਰਕੇ ਲੋਕ ਸਭਾ ਦਾ ਕਾਰਜਕਾਲ ਪਹਿਲਾਂ 6 ਸਾਲ ਕਰਤਾ ਸੀਗਾ, ਬਾਅਦ ਵਿੱਚ ਘਟਾ ਕੇ 5 ਸਾਲ ਕਰਤਾ ਸੀਗਾ? ਇਹਦਾ ਜਵਾਬ ਪਹਿਲੀ ਗੱਲ ਮੈਨੂੰ ਦੇਣ ਲੱਗੇ ਹੋਏ ਸ਼ਰਮ ਆ ਰਹੀ ਹੈ ਕਿਉਂਕਿ ਮੈਂ ਤੁਹਾਨੂੰ ਹੁਣੀ ਕਰਵਾ ਕੇ ਗਿਆ ਹੋਇਆਂਗਾ, ਠੀਕ ਹੈ ਜੀ। ਕਿਹੜਾ ਅਮੈਂਡਮੈਂਟ ਹੈਗਾ? ਸੀ ਨੰਬਰ ਆਪਸ਼ਨ 42ਵਾਂ ਅਤੇ 44ਵਾਂ, ਠੀਕ ਹੈ ਜੀ। ਚਲੋ ਭਾਰਤ ਦੇ ਵਿੱਚ ਕਿਹੜੀਆਂ ਪਰਿਵਾਰ ਹੈਗੇ ਜਿਹਦੇ ਵਿੱਚ ਦਰਾਵੜ ਫੈਮਿਲੀ, ਕਿਹੜੀ ਦਰਾਵੜ ਫੈਮਿਲੀ ਆ ਉਹ ਇੰਡੀਆ ਦੀ ਦਰਾਵੜ ਫੈਮਿਲੀ ਹੈਗੀਆਂ, ਠੀਕ ਹੈ ਜੀ। ਉਹ ਇਹਨਾਂ ਦੇ ਵਿੱਚ ਕਿਹੜੀਆਂ ਭਾਸ਼ਾਵਾਂ ਦੇ ਨਾਲ ਸੰਬੰਧਿਤ ਹੈਗੀਆਂ? ਪਹਿਲੀ ਗੱਲ ਤੁਹਾਨੂੰ ਦੱਸਣਾ ਚਾਹੁੰਦਾ, ਆਪਣੀਆਂ ਸਾਰੀਆਂ ਭਾਸ਼ਾਵਾਂ 8ਵੀਂ ਅਨੁਸੂਚੀ ਦੇ ਵਿੱਚ ਆਉਂਦੀਆਂ, ਠੀਕ ਹੈ ਜੀ। 1ਵੀਂ ਅਨੁਸੂਚੀ ਦੇ ਵਿੱਚ ਆਉਂਦੀਆਂ, 8ਵੀਂ ਅਨੁਸੂਚੀ ਦੇ ਵਿੱਚ ਆਉਂਦੀਆਂ। ਕਿੰਨੀਆਂ ਭਾਸ਼ਾਵਾਂ ਗੀਆਂ ਆਪਣੀਆਂ? 22 ਭਾਸ਼ਾਵਾਂ ਗੀਆਂ। ਕਲਾਸੀਕਲ ਲੈਂਗੁਏਜ ਆਪਣੀਆਂ 6 ਹੈਗੀਆਂ, ਕਿਹੜੀਆਂ ਕਿਹੜੀਆਂ? ਤਾਮਿਲ, ਤੇਲਗੂ, ਕੰਨੜ, ਸੰਸਕ੍ਰਿਤ, ਮਲਿਆਲਮ, ਉੜੀਆ। ਇਹ ਆਪਣੀਆਂ ਕਲਾਸੀਕਲ ਲੈਂਗੁਏਜ 1, 2, 3, 4, 5, 6 ਹਾਂ 6 ਹੋ ਗਈਆਂ, ਠੀਕ ਹੈ। ਬੋਦੋ ਡੋਗਰੀ ਸਿੱਧੀ, ਇਹ ਤੁਹਾਨੂੰ ਪਤਾ, ਬੋਦੋ ਡੋਗਰੀ ਸੰਥਾਲੀ, ਇਹ ਆਪਣੀਆਂ ਸਭ ਤੋਂ ਲਾਸਟ 'ਤੇ ਐਡ ਕੀਤੀਆਂ ਗਈਆਂ, ਇਹ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਕਰਵਾ ਕੇ ਗਿਆ ਹੈਗਾ, ਠੀਕ ਹੈ ਜੀ। ਦੇਖੋ ਜੀ ਦਰਾਵੜ ਫੈਮਿਲੀ ਜਿਹੜੀਆਂ ਹੁੰਦੀਆਂ, ਧੁੱਥੀਆਂ ਧੁੱਥੀਆਂ ਜੇ ਵੱਧ ਬੰਨਦੇ ਹੁੰਦੇ ਤੁਹਾਨੂੰ ਪਤਾ ਹੋਣਾ ਗਾ। ਤੁਸੀਂ ਸਾਊਥ ਫਿਲਮਾਂ ਦੇਖਦੇ ਹੋ, ਸਾਊਥ ਫਿਲਮਾਂ ਦੇ ਵਿੱਚ ਤੁਸੀਂ ਸਿੱਧਾ ਅੰਦਾਜ਼ਾ ਲਾ ਲਓ ਦਰਾਵੜ ਫੈਮਿਲੀਆਂ ਸਾਊਥ ਫਿਲਮਾਂ ਦੇ ਵਿੱਚ ਜ਼ਿਆਦਾ ਤੁਹਾਨੂੰ ਦੇਖਣ ਨੂੰ ਮਿਲਣਗੀਆਂ, ਤਾਂ ਸਾਊਥ ਕਿੱਥੇ ਪਿਆ ਹੈਗਾ? ਆਹ ਪਿਆ ਬੀ ਨੰਬਰ ਆਪਸ਼ਨ, ਠੀਕ ਹੈ ਜੀ। ਸਾਊਥ ਕਿੱਥੇ ਪਿਆ? ਆਹ ਪਿਆ ਬੀ ਨੰਬਰ ਆਪਸ਼ਨ, ਠੀਕ ਹੈ ਜੀ। ਚਲੋ ਕਹਿੰਦੇ ਮੈਕਮੋਹਨ ਲਾਈਨ ਆ ਜਿਹੜੀ, ਇਹ ਕਿਹੜੇ ਕਿਹੜੇ ਬਾਰਡਰ ਨੂੰ ਬਣਾਉਂਦੀ ਹੈ? ਕਿਹੜੇ ਕਿਹੜੇ ਬਾਰਡਰ ਦੇ ਵਿਚਕਾਰ ਇਹ ਇੱਕ ਕੰਧ ਦਾ ਕੰਮ ਕਰਦੀ ਹੈ ਮੈਕਮੋਹਨ, ਠੀਕ ਹੈ ਜੀ। ਤਾਂ ਰਾਜੇ ਇਹ ਬਾਰਡਰ ਸਾਂਝਾ ਕਰਦੀ ਹੈ ਭਾਰਤ ਅਤੇ ਪਾਕਿਸਤਾਨ ਦੇ ਵਿੱਚ, ਚਾਈਨਾ ਦੇ ਵਿੱਚ, ਨੇਪਾਲ ਦੇ ਵਿੱਚ ਕਿ ਸ਼੍ਰੀਲੰਕਾ ਦੇ ਵਿੱਚ। ਤਾਂ ਸਭ ਤੋਂ ਸੌਖਾ ਆਪਰੇਸ਼ਨ ਇਹ, ਕਿਉਂਕਿ ਇੱਕ ਤਾਂ ਤੁਸੀਂ ਸੁਣਿਆ ਹੋਣਾ ਰੈੱਡ ਕਲਿਫ, ਉਹਦੇ ਬਾਰੇ ਤਾਂ ਬਾਅਦ 'ਚ ਗੱਲ ਕਰਦੇ ਹਾਂ, ਇਹ ਗੱਲ ਕਰ ਰਹੇ ਆਪਾਂ ਇੰਡੀਆ ਅਤੇ ਚਾਈਨਾ ਦੀ। ਇੰਡੀਆ ਅਤੇ ਚਾਈਨਾ ਦੇ ਵਿਚਕਾਰ ਜਿਹੜੀ ਇੱਕ ਬਾਰਡਰ ਸਾਂਝਾ ਹੈਗਾ, ਉਹ ਬਾਰਡਰ ਦਾ ਨਾਮ ਕੀ ਹੈਗਾ? ਭਾਰਤ ਅਤੇ ਚੀਨ ਦੇ ਬਾਰਡਰ ਨੂੰ ਆਪਾਂ ਕੀ ਕਹਿੰਦੇ ਹਾਂ? ਮੈਕਮੋਹਨ। ਚਲੋ ਆ ਜਾਓ ਇੱਧਰ, ਜਿਹੜੀ ਮੈਕਮੋਹਨ ਲਾਈਨ ਆ ਇਹ ਇੰਡੀਆ ਅਤੇ ਚਾਈਨਾ ਨੂੰ ਅਲੱਗ ਕਰਦੀ ਹੈ, 1914 ਦੇ ਵਿੱਚ ਬਣਾਈ ਗਈ ਸੀਗੀ। 24 ਪੈਰਲਰ ਲਾਈਨ ਇਹ ਵੀ ਇੰਡੀਆ ਅਤੇ ਪਾਕਿਸਤਾਨ ਨੂੰ ਅਲੱਗ ਕਰਦੀ ਹੈ। ਵੈਸੇ ਆਪਾਂ ਨੂੰ ਪਤਾ ਕਿ ਪਾਕਿਸਤਾਨ ਨੂੰ ਰੈੱਡ ਕਲਿਫ ਵੀ ਕਰਦੇ, ਕਿ ਵੀ ਤੁਹਾਨੂੰ ਰੈੱਡ ਕਲਿਫ ਨਾ ਦੇ ਕੇ ਨਾ ਉੱਥੇ 24 ਪੈਰਲਰ ਦੇ ਦੇਣਗੇ, ਠੀਕ ਹੈ ਜੀ। 24 ਪੈਰਲਰ ਕਹਿ ਦੇਣਾ, ਰੈੱਡ ਕਲਿਫ ਕਹਿ ਦੇਣਾ, ਇਹ ਦੋਨੇ ਹੀ ਆਪਣੀਆਂ ਲਾਈਨਾਂ ਹੈਗੀਆਂ। ਇਹ ਨਾ ਜਦੋਂ ਕਾਫੀ ਸਮਾਂ ਪਹਿਲਾਂ ਇਹ ਬਣਾਤੀਆਂ ਸੀਗੀਆਂ, ਜਦੋਂ ਕੰਮ ਚੱਲਿਆ ਸੀਗਾ, ਪਰ ਪ੍ਰਮਾਣਿਕ ਤੌਰ 'ਤੇ ਜਿਹੜੇ ਇਹਨੂੰ ਕਿਹਾ ਜਾਂਦਾ ਉਹ ਰੈੱਡ ਕਲਿਫ ਹੀ ਕਿਹਾ ਜਾਂਦਾ। ਆਹ ਆਪਰੇਸ਼ਨ, ਦੂਜਾ ਆਪਰੇਸ਼ਨ ਅਤੇ ਸੱਤਵਾਂ ਆਪਰੇਸ਼ਨ ਸੇਮ ਹੈਗੇ, ਦੋਨਾਂ ਦੇ ਆਨਸਰ ਯਾਦ ਕਰ ਲਓ। ਆਹ ਤੁਹਾਨੂੰ ਬਹੁਤ ਵਾਰੀ ਕਰਵਾ ਕੇ ਗਿਆ ਮੈਂ ਕਿ ਅੰਡੇਵਾਰ ਨਿਕੋਬਾਰ ਨੂੰ 10 ਡਿਗਰੀ 'ਚ ਇਹਨਾਂ ਅਲੱਗ ਕਰਦਾ ਗਾ, ਠੀਕ ਹੈ ਜੀ। ਲਕਸ਼ਦੀਪ ਅਤੇ ਮਿਨੀਕੋਏ ਨੂੰ 9 ਡਿਗਰੀ ਅਲੱਗ ਕਰਦਾ ਗਾ, ਮਿਨੀਕੋਏ ਅਤੇ ਮਾਲਦੀਪ ਨੂੰ 8 ਡਿਗਰੀ 'ਚ ਇਹਨਾਂ ਅਲੱਗ ਕਰਦਾ ਗਾ। ਡੋਰੰਟ ਰੇਖਾ ਇੰਡੀਆ ਅਤੇ ਅਫਗਾਨਿਸਤਾਨ ਨੂੰ ਅਲੱਗ ਕਰਦੀ ਹੈ, ਜਾਂ ਦੱਖਣ ਪਾਸ ਆ ਰਾਜੇ ਇਹ ਵੱਡੇ ਅੰਡੇਮਾਨ ਨੂੰ ਛੋਟੇ ਅੰਡੇਮਾਨ ਤੋਂ ਅਲੱਗ ਕਰਦਾ ਗਾ। ਤਾਂ ਇੰਨੀਆਂ ਜ਼ਿਆਦਾ ਇੰਪੋਰਟੈਂਟ ਚੀਜ਼ਾਂ ਜਿਹੜੀਆਂ ਤੁਹਾਨੂੰ ਮੈਂ ਕਰਵਾ ਰਿਹਾ ਹੈਗਾ, ਉਹ ਵੀ ਇੱਕ ਫਰੀ ਕਲਾਸ ਦੇ ਵਿੱਚ ਯੂਟਿਊਬ 'ਤੇ, ਜੇਕਰ ਤੁਸੀਂ ਇਹਦਾ ਫਾਇਦਾ ਲੈ ਲੈਂਦੇ ਹੋ ਰਾਜੇ, ਮੈਨੂੰ ਨਹੀਂ ਲੱਗਦਾ ਕਿ ਕੋਈ ਬੱਚਾ ਤੁਹਾਡੇ ਦਾ ਗਰੁੱਪ ਡੀ ਦਾ ਰਾਜੇ, ਮੈਂ ਤੁਹਾਨੂੰ ਪਤਾ ਦੱਸੀ ਦਿੰਦਾ ਕਿ ਸਪੈਸ਼ਲਿਸਟ ਆਪਾਂ ਜਿਹੜੇ ਬੱਚੇ ਨੇ ਸੀ ਅਤੇ ਡੀ ਗਰੁੱਪ ਦੀ ਤਿਆਰੀ ਕਰਨੀ ਹੈ,
ਉਹਦੇ ਵਾਸਤੇ ਆਪਾਂ ਸਪੈਸ਼ਲਿਸਟ ਆ, ਜਿਹਨੂੰ ਮਰਜ਼ੀ ਅੱਖਾਂ ਮੀਚ ਕੇ ਤੁਸੀਂ ਆਪਣੇ ਕੋਲੋਂ ਤਿਆਰੀ ਕਰ ਸਕਦੇ, ਤੁਹਾਨੂੰ ਕੁਛ ਵੀ ਬਾਹਰੋਂ ਨਹੀਂ ਆਊਗਾ। ਹੁਣ ਬੱਚੇ ਬਹੁਤ ਪ੍ਰਿਪਰੇਸ਼ਨ ਕਰਨਗੇ ਜੀ, ਪੀ ਸੀ ਐੱਸ ਦੀ ਤਿਆਰੀ ਕਰਵਾ ਦਿਉ ਜੀ, ਉਹਦੀ ਫਲਾਨੇ ਦੀ ਕਰਾ ਦਿਉ, ਵੱਡੇ ਪੇਪਰ ਦਿੱਤਾ ਜੀ, ਵੱਡੇ ਪੇਪਰਾਂ ਦਾ ਮੈਂ ਤਾਂ ਨਹੀਂ ਪੰਗਾ ਲੈਂਦਾ ਕਿਉਂਕਿ ਮੇਰੇ ਕੋਲ ਟਾਈਮ ਹੀ ਨਹੀਂ ਹੈਗਾ, ਮੈਂ ਸਿਰਫ ਉਹ ਚੀਜ਼ ਦੇ ਵਿੱਚ ਜ਼ਿਆਦਾ ਫੋਕਸ ਕਰਦਾ ਜਿੱਥੇ ਮੈਂ ਬੱਚਿਆਂ ਨੂੰ ਵੱਧ ਤੋਂ ਵੱਧ ਡਾਟਾ ਕੰਪਲੀਟ ਕਰਵਾ ਸਕਾਂ ਅਤੇ ਬੱਚਿਆਂ ਨੂੰ ਵੱਧ ਤੋਂ ਵੱਧ ਭਰੋਸੇਮੰਦ ਇੱਕ ਕੰਟੈਂਟ ਪ੍ਰੋਵਾਈਡ ਕਰਵਾ ਸਕਾਂ। ਠੀਕ ਹੈ, ਮੇਰੇ ਕੰਟੈਂਟ ਦੇ ਵਿੱਚ ਜਿਹੜਾ ਵੀ ਤੁਹਾਨੂੰ ਕੁਛ ਮਿਲੂਗਾ ਰਾਜੇ, ਉਹਦੇ ਵਿੱਚ ਐਂ ਸਮਝ ਲਓ ਕਿ ਉਹ 'ਚ ਕੋਈ ਛੱਡਣ ਦੀ ਗੁੰਜਾਇਸ਼ ਨਹੀਂ ਹੋਊਗੀ ਕਿ ਜੀ ਆਹ ਛੱਡ ਦੇ ਅਸੀਂ ਆਹ ਕਰ ਲਈਏ, ਕਿਉਂਕਿ ਪਹਿਲੀ ਤੁਹਾਨੂੰ ਪੂਰਾ ਪੂਰੀ ਕਰਵਾਇਆ ਵਾ ਹੁੰਦਾ ਗਾ। ਠੀਕ ਹੈ, ਗਰੁੱਪ ਡੀ ਦਾ ਇੱਕ ਵਾਰੀ ਸਿਲੇਬਸ ਆ ਜਾਣ ਦਿਓ। ਠੀਕ ਹੈ, ਬਾਕੀ ਨੇ ਮੈਂ ਤੁਹਾਨੂੰ ਸਿਲੇਬਸ ਦੱਸ ਹੀ ਦਿੱਤਾ ਕੀ ਆਉਣਾ, ਸਾਰੀਆਂ ਚੀਜ਼ਾਂ ਆਉਣਗੀਆਂ, ਬਸ ਇਹ ਦੱਬੀ ਚੱਲੋ ਕੰਮ, ਉਹਦੇ ਨੂੰ ਤੁਹਾਡੇ ਜਿਸ ਦਿਨ ਗਰੁੱਪ ਡੀ ਦਾ ਸਿਲੇਬਸ ਦੇਣਾ ਨਾ, ਉਹਦੇ ਨੂੰ ਆਪਣੀ ਤਿਆਰੀ ਹੋਵੇ, ਉਦੋਂ ਆਪਾਂ ਰਿਵੀਜ਼ਨ ਤਾਂ ਹੋਣੇ ਚਾਹੀਦੇ। ਜੇ ਕਿਸੇ ਬੱਚੇ ਨੇ ਪੇਪਰ ਕੱਢਣਾ, ਮੈਂ ਤੁਹਾਨੂੰ ਵਾਰ ਵਾਰ ਕਹਿ ਰਿਹਾ, ਗਰੁੱਪ ਡੀ ਦੀ ਭਰਤੀ ਜਿਹੜੀ ਆ ਚੌਂਕੀਦਾਰ ਅਤੇ ਸੇਵਾਦਾਰ ਵਾਲੀ ਆਈ ਹੈ, ਮੁੜ ਕੇ ਇਹ ਜਿਹੀ ਭਰਤੀ ਨਹੀਂ ਆਉਣੀ। ਕਲਰਕਾਂ ਦੀਆਂ ਭਰਤੀਆਂ ਆਈ ਜਾਂਦੀਆਂ ਹੈਗੀਆਂ, ਬਹੁਤ ਵਧੀਆ ਤਰੀਕੇ ਨਾਲ ਤਿਆਰੀ ਕਰ ਲਓ। ਕਲਰਕ ਗਰੁੱਪ ਸੀ 'ਚ ਆ ਜਾਂਦੇ ਆ, ਸਿਪਾਹੀਆਂ ਦੀ ਤਿਆਰੀ ਕਰ ਲਓ ਗਰੁੱਪ ਡੀ 'ਚ ਆ ਜਾਂਦੇ ਆ, ਪਟਵਾਰੀਆਂ ਦੀ ਤਿਆਰੀ ਕਰ ਲਓ। ਇਹ ਗਰੁੱਪ ਸੀ ਅਤੇ ਡੀ ਵਾਸਤੇ ਤਾਂ ਬਸ ਬਾਹਰੋਂ ਨਹੀਂ ਆਉਂਦਾ ਤੁਹਾਨੂੰ ਕੁਛ ਵੀ ਯਾਰ, ਇਹ ਦੋ ਵਾਰ ਕੀ ਕਹਾਂ ਭਾਈ ਤੁਹਾਨੂੰ ਮੈਂ। ਠੀਕ ਹੈ ਜੀ, ਚਲੋ ਇਸ ਤੋਂ ਬਾਅਦ ਅਗਲਾ ਕਹਿੰਦੇ ਜੀ ਵੈਦਿਕ ਮੈਥਮੈਟਿਕਸ। ਠੀਕ ਹੈ ਜੀ, ਮੈਂ ਜੀਰੋ ਦੀ ਖੋਜ ਕਿਹਨੇ ਕਰੀ ਸੀ ਪਤਾ ਤੁਹਾਨੂੰ? ਆਰੀਆ ਭੱਟ ਸੀ ਜਿਹੜੇ, ਇਹਨਾਂ ਨੇ ਕਰੀ ਸੀ ਜੀਰੋ ਦੀ ਖੋਜ। ਕਹਿੰਦੇ ਜੀ ਵੈਦਿਕ ਮੈਥ ਹੈ ਜਿਹੜਾ, ਠੀਕ ਹੈ ਜੀ, ਵੈਦਿਕ ਨੇਤਰ ਦਾ ਸਭ ਤੋਂ ਮਹੱਤਵਪੂਰਨ ਪਾਠ ਕਿਹੜਾ ਹੈਗਾ? ਸ਼ੁਲਭ ਸ਼ੂਤਰ। ਸ਼ੁਲਭ ਸ਼ੂਤਰ ਸਭ ਤੋਂ ਮਹੱਤਵਪੂਰਨ ਪਾਠ ਹੈ। ਠੀਕ ਹੈ ਜੀ, ਤਾਂ ਇਹਦੇ ਨਾਲ ਜੀ ਵੀਡੀਓ ਦੇ ਵਿੱਚ ਅੱਜ ਆਪਾਂ 15 ਪ੍ਰਸ਼ਨ ਕਵਰ ਕੀਤੇ ਹੈਗੇ। ਕੱਲ੍ਹ ਬੱਚਾ ਕਹਿੰਦਾ ਸੀ ਜੀ ਥੋੜ੍ਹੇ ਹੈਗੇ, ਤਾਂ ਅੱਜ 15 ਪ੍ਰਸ਼ਨ ਕਵਰ ਕਰਵਾਤੇ ਰਾਜੇ, ਤੁਸੀਂ ਇਹ ਨਾ ਦੇਖਿਆ ਕਰੋ ਕਿ 15 ਪ੍ਰਸ਼ਨ ਮੈਂ ਇਹ ਕਵਰ ਕਰਵਾਏ ਆ। ਠੀਕ ਹੈ ਜੀ, 15 ਦੇ ਨਾਲ 8 ਆ ਪਏ ਆ। ਠੀਕ ਹੈ ਜੀ, ਇਸ ਤੋਂ ਪਹਿਲਾਂ ਜਿੰਨੀਆਂ ਵੀ ਵੀਡੀਓ ਕਰਕੇ ਆਇਆ, ਪਰ ਕਿਸੇ 'ਚ ਵੀ ਜੇ ਆਪਾਂ ਐਵਰੇਜ ਮੈਂ ਸਾਰੀਆਂ ਵੀਡੀਓ ਦੇ ਵਿੱਚ 8 ਪ੍ਰਸ਼ਨ ਵੀ ਮੰਨ ਕੇ ਚੱਲਣਾ। ਠੀਕ ਹੈ ਜੀ, 16-16 32-31 ਪ੍ਰਸ਼ਨ ਹੋ ਗਏ ਇੱਕ ਵੀਡੀਓ ਦੇ ਵਿੱਚ। ਜੇਕਰ ਤੁਸੀਂ ਇੰਨੇ ਕੁ ਵੀ ਡੇਲੀ ਡੇਲੀ ਕਰੀ ਜਾਂਦੇ ਹੋ, ਤੁਹਾਡਾ ਬਹੁਤ ਵੱਡਾ ਫਾਇਦਾ ਹੋ ਜਾਊਗਾ ਇਹਦੇ ਵਿੱਚ। ਠੀਕ ਹੈ ਜੀ, ਚਲੋ ਮਿਲਦੇ ਹਾਂ ਰਾਜੇ ਅਗਲੇ ਲੈਕਚਰ ਦੇ ਵਿੱਚ। ਧੰਨਵਾਦ ਮੇਰੇ ਦੋਸਤੋ, ਜਿਉਂਦੇ ਬਾਅਦ ਵੀਡੀਓ ਨੂੰ ਵੱਧ ਤੋਂ ਵੱਧ ਲਾਇਕ ਅਤੇ ਸ਼ੇਅਰ ਜ਼ਰੂਰ ਕਰਦੇ ਕਰੋ। ਧੰਨਵਾਦ।